मुख्यमंत्री भगवंत मान दे वालों बीते हफ्ते ऐलान किया गया सी कि मापे प्राइवेट स्कूलों के किसी भी दुकान के उपर किताबा लै सकते हैं पर वर्दियां भी नाल लै सकते हैं, पर बठिंडा दे विच मुख्यमंत्री का यह ऐलान लागू हुंदा नज़र नहीं आ रहा। मापियां दे वल्लों एक दुकान के बाहर खड़ के दोष लगाए जा रहे हैं कि सेंट जेवियर दी जो स्कूल दी किताबा ने एक दुकान तो मिल रही ने, मापियां ने इत्थे इकट्ठ मारे उन्होंने गलबात करते हैं कि उन्होंने की कुछ कहना है जी। तुहाडा पहला आर एम टेलीविजन से स्वागत है जी। सत श्री अकाल जी, मेरा नाम गुरिंदर है जी। मेरी बच्ची सेंट जेवियर स्कूल यूके जी क्लास के पढ़ती है। सब तो पहला तो जी साडा तो एक संघर्ष किताबों वाला तो चलो चल ही रहा है जी, साडा संघर्ष फीसां नूं लैके चल रहा पूरे एक साल तो। असी पहला जी स्कूल ने की किया जो उस पहला एल के जी क्लास सी साडे बच्चों के एडमिशन तो पहला उदों उन्हां दी स्कूल दी फीसां सीगियां 5700 रुपया क्वार्टर की, 1900 रुपया महीना। तो जो असी बच्चे दाखिल किए साडे बच्चे दाखिल करवाए पहला 65000 रुपया बिल्डिंग फंड के नाम से डिवेलपमेंट फंड के नाम से भरवा के जदों साडियां शुरू होना सी चालू एडमिशन प्रोसैस उदों इन्होंने दसता भी थोड़िया फीसा है जी 12600 रुपया एक क्वार्टर की, मतलब कि 1900 रुपये महीने तो लैके 2000 रुपये महीना कर दी गई, सीधी मोर दैन डबल करती। वो असी स्कूल में मिलन भी गए इस दे मामले भी सानू भी आ थोड़ा जहाँ राहत दी जाए भी साढ़े वास्ते फीसा बहुत ज़्यादा ने। तो स्कूल वालों पर इस चीज़ के साडा किसी गल के उत्ते हामी नहीं भरी गई जी। इतों तक कि बाहर स्कूल के बाहर परचा लाता जी कढ़ के भी जे किसी बच्चे हटाना चाहते हो तो खुल लवे तो फीसा घटाते नहीं गए। चलो भाई असी अपने सिक्ख्या मंत्री जी ने मिले उदों प्रगट सिंह जी ने मिल के आए है ना, असी चिट्ठिया पाइया डीसी साहब चिट्ठिया पाइया पर साड़ी कितने सुनवाई नहीं हुई। फिर असी अक के असी गए हाईकोर्ट मानयोग हाईकोर्ट से असी केस किया रिट पाई उत्थे सानू किसी ने दस्या जिवें हुण हर कोई हरेक काम दे विच नवां हुंदा जी। सानू दस्या भी चाहे तुसीं एक जना कंप्लेंट पा दो चाहे 11 जने चाहे 100 पवा दो फैसला सारे ते ही होना है। असी उदों जी 11 मापे गए सीगे चंडीगढ़ उत्थे जाके जी भाई वकील करके असी उत्थे केस करवाता ते मानयोग हाईकोर्ट ने साडे ओह फैसला किया भी डीसी साहब नूं हुक्म किया भी 2 दिनां दे विच विच इस चीज़ का फैसला करके गल नूं खत्म किया जाए। तो डीसी साहब ने की किया जी, डीसी साहब ने उही 11 जिहड़े बंदे सीगे उन्हां 11 दे हक च ही फैसला करके तो स्कूल नूं हदायत देती भी महीने के विच फीस घटाओ। स्कूल ने की किया चलो भी महीने के विच फीस घटाती पर स्कूल ने वापस हाईकोर्ट च चैलेंज करता वो फैसला। वो जिहड़ा चैलेंज किया वो भी देखो जी 8-10 लाख का वकील किया होना है ठीक है जी, वो भी तो कितों गया होगा फीसा चु गए होने पैसे होर कितों जाने है। तो चलो वो हो गया स्कूल ने वो 11 मापियां की फीस जी 5700 रुपये के उत्ते 8% वधा के करती चेंज करती। उस तो बाद भाई जिहड़े असी बाकी रह गए थे असी 30 पेरेंट्स ने दोबारे फिर डीसी साहब नूं अर्जी दी 23-11 नूं अर्जी दी असी 23-11-2021 नूं। उस तो तकरीबन 5 महीने बाद 17 मार्च में साडा फैसला होया डीसी साहब ने हुक्म किया भी आह जिन्ने भी पेरेंट्स है 30-31 पेरेंट्स है इन्हों के हक के 3 दिन के इन्हों की फीस घटाई जाए। स्कूल ने 1 दिन तो फीस घटाती तो कुछ मापियां तो फीस भरवा ली असी भी उन्होंने विचों ही हाँ। तो अगले दिन हाँ जी अगले दिन उन्होंने दोबारे फिर वापस 12600 करती तो असी जी फीस भरी सी सानू हुण बकाया दिखाउण लग गए दोबारे फिर आता जी साडा जी स्कूल का फीसा का मुद्दा। दूजा मुद्दा सीगा जी आ किताबों का, किताबों के की है जी स्कूल लिख के तो दे दिंदा भी तुसीं किताबां जिथों मर्जी लै सकते हो पर कितों मिलन भी जे कितों मिलनगियां असीं फिर ही लवेंगे ना। आह देख लो जी बंद करी जांदे हुण क्योंकि हुण सवेर का रौला पई जांदा इधर घुमा के देखो जी हुण मापे तड़के ते खड़े लाइनां दे विच अपने आह पेरेंट्स आए ने जी आह देखो जी इहनां दी बैठ लो ओह मापे हुण बंद कर दे नहीं रहे जी किताबां हर साल किताबा बदल जी। हूँ एक यूके जी वाले बच्चे आप दसो जी यूके जी वाले बच्चे ने ABC सीखनी होंगी हैगी हूँ ABC वास्ते पर्टिकुलर एक चीज ला दो जी कोई असी भाई बाहरला पब्लिशर लाना मतलब इदा दे करके वह भी कोई कितों की जस्टिफिकेशन है जी। उस साल किताबा चेंज करने वाला सिस्टम समझ नहीं आया भी असी तो मेरी खुद ही ना जी PhD की भी है मैनू तो अज तक समझ नहीं आया भी किताब चेंज करने का की मतलब है भी कोई सिस्टम बदल जाता भी या जिहड़े स्कूल प्राइवेट स्कूल है 2+2 4 की थान पर 6 पढ़ाने लग जाते इन्हों हर वारी किताब चेंज करनी पैंदी हैगी है। कल्लियां LKG जिहड़ियां छोटियां क्लासां है उन्हां दा सैट तां आउंदा 5-6 हज़ार रुपए का, तो जिहड़ा 9वीं 10वीं +1+2 दे सैट है वह 2000 रुपए मिल जाते हैं। तो जिहड़ी छोटी बेसिक एजुकेशन है जिहड़ी गवर्नमेंट कहिंदी है फ्री ऑफ कॉस्ट होनी चाहिए है वह पेरेंट्स लिए इन्नी कॉस्टली हुंदी जा रही है कि बंदे की पहुँच तो बाहर है। हायर एजुकेशन सस्ती है जिहड़ी छोटियां क्लासां दी एजुकेशन है वह बहुत ज़्यादा कॉस्टली है। वो सिर्फ और सिर्फ कॉस्टली होने का कारण की है कल्ले प्राइवेट स्कूलों की मोनोपली धक्काशाही ठगी अज का मामला तो साडा जी बुक्स नू लैके है जी जिहड़ियां बुक्स ने स्कूल सानू कहिंदा भी कितों भी खरीद सकदे हो जी वो कितों भी नहीं मिल रही एक दुकान तो इलावा वो कितों भी नहीं मिल रही जी। आ पेरेंट्स बड़े लाइना लंबिया लंबिया लाई जो कितों भी मिलती हो जी पेरेंट्स इतने क्यों आन जी फिर कितों मर्जी खरीद सकते जी। वो स्कूल ने देखो जी उनका मटीरियल इन्हों प्रोवाइड किया इन्होंने प्रिंट कराई हुई बाजारों मिल ही नहीं सकती जी
ਤੁਹਾਡਾ ਇਲਜ਼ਾਮ ਹੈ ਕਿ ਜਿਹੜੇ ਦੁਕਾਨਦਾਰ ਨੇ ਆਪਣੀਆਂ ਖੁਦ ਦੀਆਂ ਕਿਤਾਬਾਂ ਪ੍ਰਿੰਟ ਕਰਾਈਆਂ ਤੁਹਾਨੂੰ ਦੇ ਰਹੇ ਆ? ਬਿਲਕੁਲ ਬਿਲਕੁਲ ਜੀ, ਕਾਪੀਆਂ ਵੀ ਹੈਗੀਆਂ ਜੀ ਸਾਡੇ ਕੋਲੇ ਤੇ ਕਿਤਾਬਾਂ ਵੀ ਹੈਗੀਆਂ ਜੀ ਸਕੂਲ ਨਾਲ ਮਿਲ ਕੇ ਜੀ ਵਰਤ ਰਿਹਾ ਹੈ ਜੀ। ਆ ਦੇਖੋ ਜੀ, ਸਕੂਲ ਦਾ ਨਾਮ ਆਪਣੀਆਂ ਕਾਪੀਆਂ ਤੇ ਪ੍ਰਿੰਟ ਕਰਕੇ ਵੇਚ ਰਿਹਾ ਜੀ। ਦੇਖ ਸਕਦੇ ਹਾਂ ਕਿ ਸਕੂਲ ਦੇ ਨਾਮ ਤੇ ਕਾਪੀਆਂ ਛਪੀਆਂ ਗਈਆਂ ਨੇ, ਨਾਲ ਇਹ ਕਿਤਾਬਾਂ ਜਿੱਤੇ ਐਸਐਮਕੇ ਬੁੱਕਸ ਬਠਿੰਡਾ ਲਿਖਿਆ ਹੋਇਆ ਹੈ, ਇਹਨਾਂ ਨੂੰ ਦਾਅਵਾ ਕੀਤਾ ਜਾ ਰਿਹਾ, ਇਲਜ਼ਾਮ ਲਾਇਆ ਜਾ ਰਿਹਾ ਕਿ ਇਹ ਕਿਤਾਬਾਂ ਬਠਿੰਡੇ ਵਿੱਚ ਹੀ ਛਾਪੀਆਂ ਜਾ ਰਹੀਆਂ ਨੇ ਜੀ। ਤੇ ਤੁਹਾਨੂੰ ਇਹ ਕਿਤਾਬਾਂ ਕਿੰਨੇ ਰੁਪਏ ਦੀਆਂ ਮਿਲੀਆਂ ਨੇ? ਸਰ ਇਹਨਾਂ ਦੇ ਜਿੰਨਾ ਇਹਦੇ ਤੇ ਪ੍ਰਿੰਟ ਰੇਟ ਲਿਖਿਆ ਹੋਇਆ ਉਹਨੇ ਦੀ ਬੁੱਕ ਆ, ਪਲੱਸ ਉਹਦੇ ਤੇ 15 ਰੁਪਏ ਸਾਥੋਂ ਇਹਦੇ ਕਵਰ ਦੇ, ਕਵਰ ਜਿਹੜਾ ਸਾਡੇ ਨਾਲ ਥੋਪਿਆ ਜਾ ਰਿਹਾ ਜੀ। ਬਾਕੀ ਇਹਦੇ 'ਚ ਜਿਹੜੀ ਸਾਨੂੰ ਲਿਸਟ ਪ੍ਰੋਵਾਈਡ ਕੀਤੀ ਹੈ ਨਾ ਜੀ, ਇਹਦੇ 'ਚ ਸਟੇਸ਼ਨਰੀ ਆ, ਇਹ ਵੀ ਸਾਨੂੰ ਥੋਪੀ ਜਾ ਰਹੀ ਹੈ। ਇਹਦੇ 'ਤੇ ਵੀ ਇਹ ਨਹੀਂ ਹੈਗਾ ਵੀ ਤੁਸੀਂ ਬਾਜ਼ਾਰੋਂ ਖਰੀਦ ਸਕਦੇ ਹੋ, ਵੀ ਇਹ ਤੁਹਾਨੂੰ ਲੈਣੀਆਂ ਹੀ ਪੈਣੀਆਂ। ਜੇ ਤੁਸੀਂ ਲੂਜ਼ ਲੈਣੇ ਆ ਤਾਂ 4 ਤਰੀਕ ਤੁਹਾਨੂੰ ਸਕੂਲ ਲੱਗਣੀ, ਉਹ ਤੋਂ ਬਾਅਦ ਆਇਓ ਸਾਡੇ ਕੋਲ। ਵੀ ਹੁਣ ਇਹ ਲਿਸਟ ਸਕੂਲ ਵੱਲੋਂ ਜਾਰੀ ਕੀਤੀ ਗਈ ਹੈ ਕਿ ਆਹ ਸਾਰਾ ਸਮਾਨ ਲੈ ਕੇ ਆਉਣਾ? ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਤੇ ਨਾਲ ਆਹ ਲਿਸਟ ਵੀ ਸਕੂਲ ਜਾਰੀ ਕੀਤੀ ਹੈ? ਇਹ ਨਹੀਂ ਜੀ, ਇਹ ਇਹਨਾਂ ਨੇ ਸਾਨੂੰ ਬਿੱਲ ਦਿੱਤਾ ਹੈਗਾ ਜੀ, ਇਹਦਾ ਅਸੀਂ ਪੇ ਕੀਤਾ ਇਹਨਾਂ ਨੇ, ਤੇ ਇਹਦੇ ਤੇ ਰੇਟ ਲਿਸਟ ਪੂਰੀ ਲੱਗੀ ਹੋਈ ਹੈ। ਇਹਦੇ ਵਿੱਚ ਲਿਖਿਆ ਹੋਇਆ ਪੇਰੈਂਟਸ ਕਿਤੋਂ ਵੀ ਖਰੀਦ ਸਕਦੇ ਹੈ, ਜਦਕਿ ਇਹ ਬਿਲਕੁਲ ਝੁੱਠੀ ਗੱਲ ਹੈ, ਇੱਥੇ ਨਹੀਂ ਮਿਲਦੀ ਹੈ, ਸਿਰਫ ਇੱਕੋ ਹੀ ਦੁਕਾਨ ਤੇ ਅਵੇਲੇਬਲ ਹੈ ਜੀ। ਜੀ, ਤਾਂ ਇਹ ਤੁਸੀਂ ਦੇਖੋ ਸਕੂਲ ਦੀ ਲਿਸਟ 'ਚ ਲਿਖਿਆ ਹੋਇਆ ਕਿ ਪੇਰੈਂਟਸ ਆਰ ਫ੍ਰੀ ਟੂ ਪਰਚੇਜ਼ ਬੁੱਕਸ ਫਰੋਮ ਐਨੀ ਬੁੱਕ ਸੇਲਰ, ਪਰ ਮਾਪਿਆਂ ਦਾ ਇਲਜ਼ਾਮ ਹੈ ਕਿ ਇਹ ਜੋ ਕਿਤਾਬ ਆ ਸਿਰਫ ਇੱਥੇ ਇੱਕ ਦੁਕਾਨ ਇੱਥੇ ਮਿਲ ਰਹੀ ਆ, ਹੋਰ ਕਿਤੇ ਵੀ ਨਹੀਂ ਮਿਲ ਰਹੀ, ਅਤੇ ਨਾਲ ਮਾਪਿਆਂ ਦੇ ਵੱਲੋਂ ਬਿੱਲ ਦਿਖਾਇਆ ਜਾ ਰਿਹਾ, ਨਾਲ ਕਈ ਕਾਪੀਆਂ ਜਿੱਥੇ ਲਿਖਿਆ ਹੋਇਆ ਨਾਲ ਲਿਖਿਆ ਨਜ਼ਰ ਆ ਰਿਹਾ ਕਿ ਇਹ ਕਿਤਾਬਾਂ ਬਠਿੰਡੇ ਹੀ ਛਾਪੀਆਂ ਜਾ ਰਹੀਆਂ ਨੇ, ਐਸਐਮ ਬੁੱਕਸ ਬਠਿੰਡਾ ਵਿਖੇ ਹੀ ਛਾਪੀਆਂ ਜਾ ਰਹੀਆਂ ਨੇ। ਮਾਪਿਆਂ ਦਾ ਇਹ ਕਹਿਣਾ ਹੈ ਕਿ ਸਾਨੂੰ NCERT ਕਿਤਾਬਾਂ ਮਿਲ, ਤਾਂ ਜੋ ਸਾਡੇ ਅਗਲੇ ਬੱਚੇ, ਸਾਡੀ ਅਗਲੀ ਪੀੜ੍ਹੀ ਆ ਜਾਂ ਆਂਢੀ ਗੁਆਂਢੀ, ਉਹ ਵੀ ਕਿਤਾਬਾਂ ਪੜ੍ਹ ਸਕਣ। ਅਗਲੇ ਸਾਲ ਇਹ ਕਿਤਾਬਾਂ ਬਿਲਕੁਲ ਖਰਾਬ ਹੋ ਜਾਂਦੀਆਂ ਨੇ ਕਿਉਂਕਿ ਅਗਲੇ ਸਾਲ ਸਿਲੇਬਸ ਬਦਲ ਜਾਂਦਾ ਹੈ। ਗੱਲ ਕਰਦੇ ਹਾਂ, ਸਿਲੇਬਸ ਨਹੀਂ ਬਦਲਦਾ, ਸਿਰਫ ਤੇ ਸਿਰਫ ਪਬਲਿਸ਼ਰ ਬਦਲਦਾ। ਤੁਸੀਂ ਬੁੱਕ ਨੂੰ ਖੋਲ੍ਹ ਕੇ ਦੇਖੋ, ਸਿਲੇਬਸ ਉਹਦੇ ਵਿੱਚ ਸੇਮ ਉਹੀ ਮਿਲੇਗਾ। ਦੇਖੋ ਜੀ, 2+2=4 ਹੁੰਦੇ ਆ ਜਿੱਥੇ ਜਿੱਥੇ ਮਰਜ਼ੀ ਚਲੇ ਜਾਓ, ਨਾ ਤਾਂ ਉਹ ਕਿਸੇ ਪਬਲਿਸ਼ਰ ਦੇ ਉਹਦੇ ਅੰਡਰ ਹੈ ਅਤੇ ਨਾ ਕਿਸੇ ਦੇ ਅੰਡਰ ਹੈ। ਉਹ ਸਿਰਫ ਇਹਨਾਂ ਕੀ ਕਰਦੇ ਆ, ਪਬਲਿਸ਼ਰ ਨੂੰ ਬਦਲ ਦਿੰਦੇ ਆ, ਉਹ ਮਾੜਾ ਮੋਟਾ ਮਟੀਰੀਅਲ ਜਿਹੜਾ ਹੈਗਾ ਜਾਨੂੰ ਸ਼ਫਲਿੰਗ ਕਰ ਦਿੰਦੇ ਆ, ਬਸ ਸਿਰਫ ਤੇ ਸਿਰਫ ਆਪਦਾ ਮਤਲਬ ਮਾਪਿਆਂ ਨੂੰ ਲੁੱਟਣ ਵਾਸਤੇ ਤੇ ਆਪਦੇ ਬੈਨੀਫਿਟ ਵਾਸਤੇ ਬਸ। ਸਕੂਲ ਨਾਲ ਗੱਲਬਾਤ ਕੀਤੀ ਇਸ ਬਾਰੇ ਕਿ ਇੱਕ ਦੁਕਾਨ ਤੋਂ ਕਿਤਾਬਾਂ ਮਿਲ ਰਹੀਆਂ ਨੇ? ਅਸੀਂ ਸਕੂਲ ਨੂੰ ਮੇਲ ਕਰਕੇ ਪੁੱਛਿਆ ਵੀ ਸਾਨੂੰ ਕਿਰਪਾ ਕਰਕੇ ਜਿਹੜੇ ਵੀ ਤੁਸੀਂ ਆ ਲਿਸਟ ਅਪਰੂਵ ਕੀਤੀ ਆ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿੱਥੋਂ ਕਿੱਥੋਂ ਮਿਲੀਆਂ, ਸਾਨੂੰ ਉਹਨਾਂ ਦੀ ਲਿਸਟ ਪ੍ਰੋਵਾਈਡ ਕਰੋ ਵੀ ਕਿੱਥੋਂ ਮਿਲਦੀਆਂ ਪਈਆਂ। ਸਕੂਲ ਨੇ ਸਾਨੂੰ ਕੋਈ ਰਿਪਲਾਈ ਨਹੀਂ ਦਿੱਤਾ, ਜਿਹਦੀ ਅਸੀਂ ਇੱਕ ਕਾਪੀ DO ਦਫ਼ਤਰ ਬਠਿੰਡਾ ਨੂੰ ਭੇਜੀ ਸੀਗੀ, ਉਹਨਾਂ ਨੇ ਸਾਨੂੰ ਰਿਪਲਾਈ ਕੀਤਾ ਵੀ ਸਕੂਲ ਜੇ NCERT ਦੀਆਂ ਬੁੱਕਸ ਨਹੀਂ ਲਾਉਂਦਾ ਤਾਂ 1 ਮਹੀਨਾ ਪਹਿਲਾਂ ਉਹ ਨੋਟਸ ਦਊਗਾ, ਪੇਰੈਂਟਸ ਨੂੰ ਵੀ ਬੁੱਕ ਲਿਸਟ ਦਊਗਾ ਤਾਂ ਕਿ ਉਹ ਆਪਦੀਆਂ ਕੋਈ ਆਪਦੇ ਸੋਰਸ ਤੋਂ ਮੰਗਵਾ ਸਕਣ ਜਾਂ ਆਪਦੀਆਂ ਕਿਤੋਂ ਦਿੱਲੀਓਂ ਲੁਧਿਆਣੇ ਉਹ ਕਿਤੋਂ ਵੀ ਆਪਦੀਆਂ ਪਰਚੇਜ਼ ਕਰ ਸਕਣ। ਦੇਖੋ ਜੀ, ਅਸੀਂ ਪਬਲਿਸ਼ਰ ਨਾਲ ਵੀ ਗੱਲ ਕੀਤੀ ਆ, ਉਹ ਵੀ ਪਬਲਿਸ਼ਰ ਵੀ ਇਹ ਕਹਿੰਦਾ ਵੀ ਮੈਂ ਆਲਰੇਡੀ ਬਠਿੰਡੇ 'ਚ ਜਿੰਨੇ ਸੈੱਟ ਦੇਣੇ ਸੀ ਦੇ ਚੁੱਕਿਆ, ਇਹ ਤੋਂ ਵੱਧ ਮੈਂ ਦੇ ਨਹੀਂ ਸਕਦਾ ਉੱਥੇ, 2 ਮਹੀਨਿਆਂ ਬਾਅਦ ਤੁਸੀਂ ਮੈਥੋਂ ਕਿੰਨੇ ਮਰਜ਼ੀ ਸੈੱਟ ਲੈ ਲਿਓ। ਇਸ ਕਰਕੇ ਜੀ ਇਹ ਮਿਲੀ ਇੱਕ ਥਾਂ ਤੋਂ ਰਹੀਆਂ ਗੀਆਂ, ਸਾਡੀ ਤਾਂ ਸਰਕਾਰ ਅੱਗੇ ਫਰਿਆਦ ਹੈਗੀ ਆ ਵੀ ਸਾਡੀ ਇਹ ਸੁਣਵਾਈ ਕੀਤੀ ਜਾਵੇ, ਘੱਟੋ ਘੱਟ ਇਹਨਾਂ 'ਤੇ ਨਕੇਲ ਪਾਈ ਜਾਵੇ, ਮਾਪਿਆਂ ਦੀ ਲੁੱਟ ਤੋਂ ਬਚਾਇਆ ਜਾਵੇ ਮਾਪਿਆਂ ਨੂੰ। ਜਿਹੜਾ ਨੰਬਰ ਲਿਖਿਆ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਬਠਿੰਡੇ ਨੰਬਰ ਹੈ ਕਿਤੋਂ ਹੋ ਸਕਦਾ? ਬਿਲਕੁਲ ਜੀ, ਇਹਨਾਂ ਦਾ ਨੰਬਰ ਹੈਗਾ ਜੀ, ਜਿਹੜੀ ਸਾਹਮਣੇ ਦੁਕਾਨ ਖੁੱਲ੍ਹੀ ਹੋਈ ਆ ਇਹਨਾਂ ਦਾ ਆਪਦਾ ਨੰਬਰ ਹੈਗਾ ਜੀ, ਤੁਸੀਂ ਗੱਲ ਕਰੋ, ਸੁਣਦੇ ਆ ਚੱਕਦੇ ਆ ਜੀ ਜਿਹੜਾ ਆਪਾਂ ਨੂੰ, ਪਰ ਰੇਟ ਤੁਹਾਨੂੰ ਇਹੀ ਪ੍ਰਿੰਟ। ਤੁਸੀਂ ਇੱਕ ਮੇਰੇ ਕੋਲ ਬਾਜ਼ਾਰ ਚਲੇ ਜਾਓ ਜੀ, ਕਿਸੇ ਅਨਨੋਨ ਬੰਦੇ ਕੋਲੇ ਵੀ ਚਲੇ ਜਾਓ, ਕੋਈ ਬੁੱਕ ਕਾਪੀ ਲੈਣ, ਉਹ ਵੀ ਤੁਹਾਨੂੰ 5-7% ਡਿਸਕਾਊਂਟ ਕਰਕੇ ਦੇ ਦਿੰਦਾ ਜੀ। ਇਹ ਬਲਕਿ ਜੀ ਤੁਸੀਂ 250+15 ਰੁਪਏ ਕਵਰ ਦੇ, 265 ਰੁਪਏ 'ਚ ਇੱਕ ਕੱਪ ਮਿਲ ਰਹੀ ਹੈ ਜੀ, 250 ਰੁਪਏ ਵਾਲੀ। ਅਸੀਂ ਨਹੀਂ ਕਵਰ ਚੜਾਉਣੇ ਜੀ, ਕਿਉਂ ਚੜਾ ਕੇ ਦੇ ਰਹੇ ਹੋ ਜੀ? ਇਹ ਵੀ ਸਰ ਦੋ ਫਿਰ ਕਵਰ ਚੜਾਉਣਾ ਪਊਗਾ, ਪੈਸੇ ਜਮ੍ਹਾਂ ਕਰਾ ਕੇ ਜੀ, ਪੈਸੇ ਪਹਿਲਾਂ ਪੈਸੇ ਜਮ੍ਹਾਂ ਕਰਾਉਂਦੇ ਆ ਜੀ, ਨੈਕਸਟ ਡੇ ਤੁਹਾਨੂੰ ਉਹ ਬੁੱਕਸ ਮਿਲਦੀਆਂ। ਮੈਂ ਇਹ ਕੱਲ੍ਹ ਰਾਤ ਇਹਨਾਂ ਨੂੰ ਪੈਸੇ ਜਮ੍ਹਾਂ ਕਰਾਏ ਹੈਗੇ ਜੀ, ਜਿਹਦੀਆਂ ਅੱਜ ਮੈਨੂੰ ਇਹ ਸੁਬਹਾ ਇਹਨਾਂ ਨੇ ਬੁੱਕਸ ਦਿੱਤੀਆਂ, ਰਾਤ ਨੂੰ ਇਹ ਬਹਿ ਕੇ ਫਿਰ ਇਹ ਦੁਕਾਨ ਵਾਲੇ ਸਕੂਲ ਦਾ ਨਾਮ ਪ੍ਰਿੰਟ ਕਰਕੇ ਕਾਪੀਆਂ ਵੇਚ ਰਹੇ ਆ, ਜਦਕਿ ਦੁਕਾਨ ਵਾਲਿਆਂ ਨੇ ਆਪ ਹੀ ਕਬੂਲ ਕੀਤਾ ਵੀ ਸਾਨੂੰ ਸਕੂਲ ਨੇ ਕੋਈ ਆਥੋਰਾਈਜੇਸ਼ਨ ਨਹੀਂ ਦਿੱਤੀ, ਤਾਂ ਕਿਸੇ ਵੀ ਸਕੂਲ ਦਾ ਅਨਆਥੋਰਾਈਜ਼ ਨਾਮ ਯੂਜ਼ ਕਰਕੇ ਕਾਪੀਆਂ ਵੇਚਣਾ, ਕਵਰ ਵੇਚਣਾ ਮੇਰੇ ਖਿਆਲ ਉਹ ਵੀ ਕਾਨੂੰਨ ਦੇ ਖਿਲਾਫ ਹੈਗਾ, ਉਹਨਾਂ ਨੇ ਸਕੂਲ ਵਾਲਿਆਂ ਨੇ ਆਪ ਅਸੈਪਟ ਕੀਤੀ ਇਹ ਗੱਲ। ਅਸੀਂ ਵੀ ਦੁਕਾਨਦਾਰ ਨਾਲ ਗੱਲ ਕੀਤੀ ਜੋ ਇਹ ਕਿਤਾਬਾਂ ਵੇਚ ਰਿਹਾ ਸੀ, ਕਾਪੀਆਂ ਜਿਹੜੇ ਸੀ, ਉਹਨਾਂ ਦਾ ਕਹਿਣਾ ਸੀ ਕਿ ਮੇਰੇ ਕੋਲ ਸਕੂਲ ਦੀ ਕੋਈ ਪਰਮਿਸ਼ਨ ਨਹੀਂ ਕਾਪੀਆਂ ਛਾਪਣ ਦੀ, ਪਰ ਦੁਕਾਨਦਾਰ ਦੇ ਵੱਲੋਂ ਸਕੂਲ ਦਾ ਨਾਮ ਲਿਖ ਕੇ ਕਾਪੀਆਂ ਛਾ ਰਹੀਆਂ ਜੋ ਗੈਰ ਕਾਨੂੰਨੀ ਆ, ਸਕੂਲ ਦੇ ਵੱਲੋਂ ਵੀ ਇਸ ਦੁਕਾਨ ਦੇ ਉੱਪਰ ਕਾਰਵਾਈ ਕਰੀ ਜਾਏ ਕਿਉਂਕਿ ਬਿਨਾਂ ਆਜਾਜ਼ ਤੋਂ ਇਹਨਾਂ ਦੀ ਕਾਪੀਆਂ ਛਾਪ ਰਿਹਾ ਏ, ਤਾਂ ਹੁਣ ਮਾਪੇ ਕਹਿ ਰਹੇ ਕਿ ਦੁਕਾਨ ਬੰਦ ਕਰ ਰਹੇ ਹੋ? ਭਾਜੀ ਬਸ ਹੁਣ ਸਾਡੀ ਤਾਂ ਸਰਕਾਰ ਨੂੰ ਆਹੀ ਅਪੀਲ ਆ, ਦੇਖੋ ਸਾਡਾ ਕੋਈ ਕਿਸੇ ਨਾਲ ਨਿੱਜੀ ਵੈਰ ਨਹੀਂ ਹੈਗਾ, ਹੈ ਨਾ, ਨਾ ਹੀ ਸਾਨੂੰ, ਅਸੀਂ ਵੀ ਆਪਦੇ ਬੱਚੇ ਪੜ੍ਹਾਉਣੇ ਆ, ਹੈ ਨਾ, ਉੱਥੇ ਚੰਗੀ ਸ਼ਿਕਸ਼ਾ ਮਿਲੂਗੀ,
ਇਹਦੇ 'ਤੇ ਧਿਆਨ ਦਿੱਤਾ ਜਾਵੇ ਅਤੇ ਇਸ ਚੀਜ਼ ਦਾ ਹੱਲ ਕੀਤਾ ਜਾਵੇ ਤਾਂ ਕਿ ਉਹ ਤਾਂ ਕਿ ਮਾਪਿਆਂ ਨੂੰ ਇਸ ਥੋੜ੍ਹੀ ਬਹੁਤ ਮਿਲ ਸਕੇ, ਰਾਹਤ ਮਿਲ ਸਕੇ ਇਹਦੇ ਵਿੱਚ। ਹਾਂਜੀ ਸਰ, ਕੀ ਨਾਂ ਜੀ ਆਪਣਾ? ਰਾਜੀਵ ਕੁਮਾਰ ਜੀ। ਰਾਜੀਵ, ਮਤਲਬ ਪੇਰੈਂਟਸ ਇਕੱਠੇ ਹੋਏ ਹੋਏ ਨੇ, ਉਹ ਕਹਿੰਦੇ ਜੀ ਸਿਰਫ ਇੱਕ ਇੰਡੀਵਿਜੁਅਲੀ ਇੱਕ ਦੁਕਾਨ ਤੋਂ ਉਹੀ ਕਿਤਾਬਾਂ ਦਿੱਤੀਆਂ ਜਾ ਰਹੀਆਂ ਸਕੂਲ ਦੀਆਂ, ਜਿਹੜੀਆਂ ਕਿ ਗੌਰਮੈਂਟ ਵੱਲੋਂ ਆਰਡਰ ਹੈ, ਡੀਸੀ ਵੱਲੋਂ ਆਰਡਰ ਹੈ ਕਿ ਤੁਸੀਂ ਕਿਤੋਂ ਵੀ ਜਿਹੜੀ ਹੈ ਬੁੱਕਸ ਖਰੀਦ ਸਕਦੇ ਹੋ। ਤੁਹਾਡੇ ਦੁਕਾਨ 'ਤੇ ਆਉਣ ਦਾ ਕਾਰਨ ਹੈ ਕਿ ਵੀ ਇੱਥੇ ਬਕਾਇਦਾ ਜਿਹੜਾ ਮਾਰ ਕੇ ਲਾ ਕੇ ਦਿੱਤੇ ਜਾਂਦੇ ਨੇ ਅਤੇ ਰੇਟ ਵੀ ਜਿਹੜਾ ਪ੍ਰੋਪਰ ਉਨਾ ਹੀ ਪ੍ਰੋਪਰ ਕੰਪਨੀ ਦਾ ਰੇਟ ਹੈਗਾ, ਜਿਹੜਾ ਬੁੱਕਸ ਦਾ ਅਸੀਂ ਉਹ ਲੈ ਰਹੇ ਹਾਂ, ਕੋਪੀਆਂ 'ਚੋਂ ਡਿਸਕਾਊਂਟ ਕਰ ਰਹੇ ਹਾਂ, ਜੇ ਨਹੀਂ ਲੈਣੀਆਂ ਕਾਪੀਆਂ ਨਾ ਲਓ, ਸਟੇਸ਼ਨਰੀ ਨਹੀਂ ਲੈਣੀ ਨਾ ਲਓ, ਕੋਈ ਕੰਪਲਸਰੀ ਨਹੀਂ। ਅਸੀਂ 25 ਸਾਲ ਤੋਂ ਕੰਮ ਕਰ ਰਹੇ ਹਾਂ, ਠੀਕ ਹੈ, ਮਾਲ ਚੱਕਦੇ ਹਾਂ ਅਸੀਂ ਦਿੱਲੀ ਤੋਂ, ਮਾਲ ਲੈ ਕੇ ਆਉਂਦੇ ਹਾਂ, ਆਏ ਵਾਰ ਕੰਮ ਕਰ ਰਹੇ ਹਾਂ, ਇਸ ਕਰਕੇ ਅਸੀਂ ਕਾਪੀਆਂ ਉਹ ਦੇ ਰਹੇ ਹਾਂ, ਬੁੱਕਸ ਦੇ ਰਹੇ ਹਾਂ, ਹੋਰ ਬੰਦੇ ਦੇ ਰਹੇ ਹਾਂ। ਸਾਡੇ ਕੋਲ ਸਾਰੇ ਸਕੂਲਾਂ ਦੀਆਂ ਬੁੱਕਸ ਮਿਲ ਜਾਂਦੀਆਂ ਨੇਗੀਆਂ, ਗੁਰੂ ਨਾਨਕ ਸਕੂਲ ਹੈ, ਸੈਂਟ ਕਬੀਰ ਹੈ, ਜੇਵੀਅਰ ਹੈ, ਹੋਰ ਵੀ ਸਕੂਲ ਹੈਗੇ ਸਾਡੇ ਕੋਲ ਕਾਫੀ, ਲਾਰਡ ਰਾਮ ਹੈ, MSD ਹੈ, ਦਸਮੇਸ਼ ਹੈ, ਗੁਰੂ ਨਾਨਕ ਇੱਧਰ ਲੈ। ਪਰ ਮਾਪਿਆਂ ਦਾ ਇਲਜ਼ਾਮ ਇਹ ਕਿ ਸਾਰੀਆਂ ਬੁੱਕਾਂ ਇੱਕੋ ਮਿਲ ਇੱਥੋਂ ਮਿਲ ਰਹੀਆਂ ਜੀ। ਵੀਰੇ, ਓਪਨ ਲਿਸਟ ਹੈਗੀ, ਓਪਨ ਕਿਸੇ ਨੂੰ ਕੋਈ ਕੰਪਲਸਰੀ, ਸਕੂਲ ਦਾ ਸਾਡਾ ਨਾਮ ਕੋਈ ਰਿਕਮੈਂਡ ਨਹੀਂ ਗਾ, ਅਸੀਂ ਸਕੂਲ ਨਾਲ ਕੋਈ ਸਾਡੀ ਉਹ ਨਹੀਂ ਗੀ, ਅਸੀਂ ਦਿੱਲੀ ਤੋਂ ਮਾਲ ਚੱਕਦੇ ਹਾਂ, ਪਿਛਲੇ ਵਾਰ ਦੇ ਮੇਰੇ 25 ਲੱਖ ਪਿਛਲੇ ਵਾਰ ਦਾ ਬਸਿਆ ਖੜਾ ਹੈਗਾ, ਕੋਈ ਕਰੋ ਨਾਲ ਚੱਲੋ ਮੇਰੇ ਸਾਬਤ ਕਰ ਦੇਣਾ ਗਾ। ਪਰ ਮਾਪਿਆਂ ਦਾ ਇਲਜ਼ਾਮ ਇਹ ਹੈ ਕਿ ਤੁਸੀਂ ਸਕੂਲ ਦੇ ਨਾਲ ਰਿਲੇਟ ਨੂੰ ਕਰਕੇ ਕਿਤਾਬਾਂ ਇੱਥੇ ਬਠਿੰਡੇ ਹੀ ਛਾਪ ਕੇ ਕਾਪੀਆਂ ਇੱਥੇ ਵਿਚ ਰਹੇ ਹੋ। ਅਸੀਂ ਕਿਵੇਂ ਛਾਪ ਦਾਂਗੇ ਬਠਿੰਡੇ? ਮਾਪੇ ਇਲਜ਼ਾਮ ਆ ਰਹੇ ਹਾਂ, ਮੈਂ ਇਲਜ਼ਾਮ ਦਾ ਕੁਛ ਵੀ ਲਾ ਸਕਦਾ ਕੋਈ, ਅਸੀਂ ਉਸ ਨੂੰ ਆਪਾਂ ਫੜ ਸੋਚ ਸਕਦੇ ਹਾਂ। ਇਲਜ਼ਾਮ ਹੈ ਕਿ ਤੁਹਾਡੀਆਂ ਜਿਹੜੀਆਂ ਕਾਪੀਆਂ ਉਹਨਾਂ ਦੇ ਉੱਪਰ ਵੀ ਸਕੂਲ ਦਾ ਨਾਮ ਲਿਖਿਆ ਹੋਇਆ ਹੈ ਜਿਹੜਾ ਕਿ ਨਹੀਂ ਲਿਖਿਆ ਜਾ ਸਕਦਾ। ਉਹ ਤਾਂ ਆਲਰੇਡੀ ਅਸੀਂ ਕਿਹੜਾ, ਪਰ ਉਹ ਜੋ ਕਿਸੇ ਨੂੰ ਕਹਿੰਦੇ ਹਾਂ ਕੰਪਲਸਰੀ ਲਓ, ਅਸੀਂ ਕਾਪੀਆਂ 'ਤੇ ਸੈਂਟ ਜੇਵੀਅਰ ਲਿਖਿਆ ਕੱਲਾ, ਨਾਮ ਹੀ ਲਿਖਤਾ ਸੈਂਟ ਜੇਵੀਅਰ ਲਿਖਤਾ ਤਾਂ ਉਹ ਦੂਜੇ ਸਕੂਲ ਦਾ ਕਿਉਂ ਨਹੀਂ? ਕਾਪੀਆਂ ਦਾ ਸਕੂਲ ਨੇ ਕੋਈ ਉਹ ਨਹੀਂ ਕੀਤਾ, ਸਕੂਲ ਨੇ ਕਿਹੜਾ ਕਿਹਾ ਕਾਪੀਆਂ ਜੇਵੀਅਰ ਦੀਆਂ ਲੈ ਕੇ ਆਓ? ਪਰ ਤੁਹਾਡੀਆਂ ਤਾਂ ਕਾਪੀਆਂ ਦੇ ਉੱਤੇ ਲਿਖਿਆ ਨਹੀਂ, ਸਾਡੀਆਂ ਕਾਪੀਆਂ 'ਤੇ ਲਿਖਿਆ ਹੋਇਆ ਹੈਗਾ ਵੀ ਸਕੂਲ ਨੇ ਕੋਈ ਰਿਕਮੈਂਡ ਨਹੀਂ ਗਾ ਵੀ ਚਾਪ ਕਾਪੀਆਂ ਜੇਵੀਅਰ ਦੀਆਂ ਲਓ ਜਾਂ ਨਾ ਲਓ, ਸਕੂਲ ਕਿਹੜਾ ਕੋਈ ਕਹਿੰਦਾ ਵੀ ਕਾਪੀਆਂ ਦੂਜੀਆਂ ਲੈ ਲਈਆਂ? ਕਿਹੜੀ ਕੰਪਨੀ ਜੇਵੀਅਰ ਦੀ ਕਾਪੀ ਛਾਪੋ ਜਾਂ ਫਲਾਣੇ ਸਕੂਲ ਦੀ ਕਾਪੀ? ਨਹੀਂ, ਸਾਡੇ ਕੋਲ ਤਾਂ ਪਿੱਛੇ ਸਟਾਕ ਪਿਆ ਸੀ, ਲੋਕਡਾਊਨ ਦਾ 2 ਸਾਲਾਂ ਦਾ ਸਟਾਕ ਹੀ ਪਿਆ ਨਾ, ਵਿਕੇ ਨਹੀਂ ਨਾ ਮਾਲ। ਤੁਹਾਡੇ ਕੋਲ ਇਹ ਕਿੱਥੋਂ ਅਧਿਕਾਰ ਆਏ ਤੁਸੀਂ ਕਿ ਸਕੂਲ ਦੀ ਕਾਪੀ ਛਾਪ ਰਹੇ ਹੋ? ਜੇਕਰ ਸਕੂਲ ਤੋਂ ਪਰਮਿਸ਼ਨ ਲਈ ਫਿਰ ਛਾਪ ਰਹੇ ਹੋ? ਨਹੀਂ ਨਹੀਂ, ਸਕੂਲ ਦੀ ਕੋਈ ਪਰਮਿਸ਼ਨ ਨਹੀਂ, ਸਾਨੂੰ ਤਾਂ ਉੱਥੋਂ ਆਇਆ ਸੀ। ਪਰਮਿਸ਼ਨ ਤੋਂ ਉਹਦੇ ਨਾਂ ਤੇ ਕਾਪੀਆਂ ਛਾਪ ਰਹੇ ਹੋ? ਬਿਲਕੁਲ, ਜਿਹੜੀ ਸਾਡੇ ਕੋਲ ਹੈਗੀ ਹੈ 2 ਸਾਲਾਂ ਦੀ ਕਾਪੀ ਸਟਾਕ ਪਿਆ, ਕਰੋਨਾ 'ਚ ਵਿਕਿਆ ਨਹੀਂ ਗਾ, ਉਹ ਸਟਾਕ ਅਸੀਂ ਮਤਲਬ ਕਿ ਚੱਕਿਆ ਹੋਇਆ ਸੀ ਪਹਿਲਾਂ 2 ਸਾਲਾਂ ਦਾ। ਤੁਹਾਡੇ ਕੋਲ ਆਇਆ ਛਾਪੀਆਂ ਉਹ ਬਿਨਾਂ ਸਕੂਲ ਦੀ ਪਰਮਿਸ਼ਨ ਛਾਪੀਆਂ? ਸਕੂਲ ਨਾਲ ਸਾਡਾ ਕੋਈ ਲੈਗਾ ਦੇਗਾ ਨਹੀਂ। ਫਿਰ ਜੀ ਕਿਉਂ ਛਾਪੀਆਂ? ਤੁਹਾਡਾ ਲੈਣ ਕੇ ਨਹੀਂ? ਸਕੂਲ ਦਾ ਨਾਮ ਤਾਂ ਇਸਤੇਮਾਲ ਕੀਤਾ ਹੋਇਆ ਨਾ ਕਾਪੀ ਦੇ ਉੱਤੇ? ਕਾਪੀ ਦੇ ਨਾਮ ਹੈਗਾ ਵੀਰ ਜੀ, ਪਿਛਲੇ 2 ਸਾਲਾਂ ਦਾ ਸਾਡੇ ਕੋਲ ਸਟਾਕ ਪਿਆ ਹੈਗਾ, ਉਹੀ ਸਟਾਕ ਦੇ ਰਹੇ ਹਾਂ ਅਸੀਂ, ਨਵਾਂ ਕਿਸੇ ਨੂੰ ਨਹੀਂ। ਜੇ ਗੱਲ ਕਰੀਏ ਪੰਜਾਬ ਸਰਕਾਰ ਦੀ ਤਾਂ ਪੰਜਾਬ ਸਰਕਾਰ ਦੇ ਸਖਤ ਆਰਡਰ ਆ, ਖਾਸ ਕਰਕੇ ਮੁੱਖ ਮੰਤਰੀ ਦੇ, ਕਿ ਤੁਸੀਂ ਇੱਕ ਦੁਕਾਨ ਤੋਂ ਨਹੀਂ ਜਿਹੜੀ ਆਪਣਾ ਮਾਪੇ ਜਿੱਥੋਂ ਮਰਜ਼ੀ ਖਰੀਦਣ। ਹਾਂ ਹਾਂ ਬਿਲਕੁਲ ਬਿਲਕੁਲ, ਤਾਂ ਇੱਕੋ ਦੁਕਾਨ ਤੋਂ ਮਿਲ ਰਿਹਾ? ਨਹੀਂ ਨਹੀਂ, ਮਿਲ ਰਿਹਾ ਹੈਗਾ, ਗ੍ਰੀਨ ਸਿਟੀ ਰੋਡ 'ਤੇ ਵੀ ਲੱਗਿਆ ਹੋਇਆ, ਮਿਲ ਰਿਹਾ ਹੈਗਾ। ਮੋਨੋਪੋਲੀ ਕੋਈ ਨਹੀਂ ਗੀ ਵੀਰ ਸਾਡੇ, ਮੋਨੋਪੋਲੀ ਵਾਲੀ ਕੀ ਗੱਲ ਹੈ ਭਰਾ 'ਚ? ਪਰ ਤੁਸੀਂ ਬਿਨਾਂ ਸਕੂਲ ਦੀ ਜਾਇਜ਼ ਤੋਂ ਕਾਪੀਆਂ ਛਾਪੀਆਂ, ਇਹ ਤੁਸੀਂ ਸਾਫ ਕਹਿ ਰਹੇ ਹੋ? ਜਿਹੜਾ ਸਕੂਲ ਦਾ ਕਾਪੀ ਦੇ ਨਾਲ ਲਿਖਿਆ JVR ਦਾ? ਹਾਂਜੀ ਹਾਂਜੀ, ਸਕੂਲ ਦੀ ਬਿਨਾਂ? ਸਕੂਲ ਨਾਲ ਸਾਡੇ ਕੋਈ ਉਹ ਨਹੀਂ ਗਾ, ਮਾਪਿਆਂ ਦੇ ਵੱਲੋਂ ਜਿਸ ਸਕੂਲ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਸਕੂਲ ਦੀਆਂ ਕਿਤਾਬਾਂ ਮਹਿਜ਼ ਇੱਕ ਦੁਕਾਨ ਤੋਂ ਮਿਲ ਰਹੀਆਂ ਨੇ, ਅਸੀਂ ਸਕੂਲ ਦੀ ਮੈਨੇਜਮੈਂਟ ਦੇ ਨਾਲ ਆ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਅੱਜ ਐਤਵਾਰ ਸੀ, ਸਕੂਲ ਬੰਦ ਸੀ, ਪਰ ਸਿਕਿਉਰਿਟੀ ਗਾਰਡ ਦੇ ਸਾਨੂੰ ਇੱਕ ਨੰਬਰ ਦਿੱਤਾ ਗਿਆ, ਅਸੀਂ ਨੰਬਰ 'ਤੇ ਫੋਨ ਲਗਾਇਆ, ਕਿਸੇ ਨੇ ਫੋਨ ਨਹੀਂ ਚੱਕਿਆ, ਅਤੇ ਹੁਣ ਇਹ ਦੇਖਣਾ ਬਾਕੀ ਹੋਇਆ ਕਿ ਆਉਣ ਵਾਲੇ ਦਿਨਾਂ 'ਚ ਕੀ ਬਣਦਾ ਹੈ, ਕਿ ਵਾਕਈ ਸਕੂਲ ਦੇ ਵੱਲੋਂ ਇੱਕ ਦੁਕਾਨ ਤੋਂ ਕਿਤਾਬਾਂ ਲੈਣ ਦੇ ਲਈ ਕਿਹਾ ਹੈ ਜਾਂ ਫਿਰ ਇੱਕ ਦੁਕਾਨ ਤੋਂ ਕਿਤਾਬਾਂ ਜੋ ਮਿਲ ਰਹੀਆਂ ਨੇ, ਪਰ ਨਾਲ ਦੀ ਨਾਲ ਦੁਕਾਨਦਾਰ ਦੇ ਵੱਲੋਂ ਸਕੂਲ ਦੇ ਨਾਮ ਦੇ ਉੱਪਰ ਕਿਤਾਬਾਂ ਛਾਪੀਆਂ ਜਾ ਰਹੀਆਂ ਨੇ, ਪਰ ਨਾਲ ਦੁਕਾਨਦਾਰ ਨੇ ਇਹ ਵੀ ਸਾਫ਼ ਕਰਤਾ ਸੀ ਕਿ ਮੈਂ ਸਕੂਲ ਤੋਂ ਕੋਈ ਵੀ ਪਰਮਿਸ਼ਨ ਨਹੀਂ ਲਈ ਕਿਤਾਬਾਂ ਛਾਪਣ ਦੇ ਲਈ। ਅਜਿਹੀਆਂ ਹੋਰ ਖਬਰਾਂ ਦੇ ਲਈ ਜੁੜੇ ਰਹੋ RMB ਟੈਲੀਵਿਜ਼ਨ ਦੇ ਨਾਲ। ਧੰਨਵਾਦ।